ਜਦੋਂ ਖੁਦ ਨੂੰ ਕੀਰਤਨ ਵਧੀਆ ਲੱਗਦਾ ਹੈ, ਚੰਗਾ ਲੱਗਦਾ ਹੈ, ਤੇ ਉਹ ਸੰਗਤ ਨੂੰ ਵੀ ਚੰਗਾ ਲੱਗਦਾ। ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉਹ ਆਪ ਕਿਰਪਾ ਵਰਤਾ ਰਹੇ ਨੇ, ਸਾਡੀ ਕੋਈ ਔਕਾਤ ਨਹੀਂ ਕਰਨ ਦੀ ਸਾਹਿਬ ਸੰਗਤ ਜੀ। ਜੇਕਰ ਕੋਈ ਕਹਿ ਰਹੇ ਨਾ ਕਿ ਭਾਈ ਸਾਹਿਬ ਕੀਰਤਨ ਬਹੁਤ ਵਧੀਆ ਬੰਦੇ ਨੂੰ, ਮੈਂ ਨਹੀਂ ਕਰਦਾ, ਮੈਂ ਪ੍ਰਣਾਮ ਕਰ ਬੰਦਾ, ਮੇਰੇ 'ਤੇ ਔਕਾਤ ਤਾਕਤ ਨਹੀਂ ਹੈ ਕੀਰਤਨ ਕਰਨ ਦੀ। ਸ਼ੁਕਰਾਨਾ ਉਸ ਮਾਲਕ ਜੀ ਦਾ, ਉਹਨੇ ਤਰਸ ਕਰਕੇ ਪਿਆਰ ਕਰਕੇ ਸੇਵਾ ਝੋਲੇ ਵਿੱਚ ਪਾਈ ਹੋਈ, ਅਤੇ ਸਾਡੀ ਇਹ ਵੀ ਅਰਦਾਸ ਹੈ ਜੀ ਉਹਦੇ ਸ਼ਰਧਾ ਵਿੱਚ, ਜਿੱਥੇ ਅਸੀਂ ਕੀਰਤਨ ਕਰ ਰਹੇ ਹਾਂ, ਜਪ ਰਹੇ ਹਾਂ, ਅਤੇ ਉੱਥੇ ਗੁਰੂ ਦੀ ਸੰਗਤ ਵੀ ਜਪ ਰਹੇ, ਅਤੇ ਆਪ ਇਸ ਸ਼ਬਦ ਦਾ ਬਣਦੇ ਬਹੁਤ ਬਹੁਤ ਧੰਨਵਾਦ ਲੋਕੀਆਂ ਸੰਗਤਾਂ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਅਤੇ ਜਿਹੜੇ ਮੇਰੇ ਵੀਰ ਮਾਨ ਸੇਵਾ ਕਰ ਰਹੇ ਨੇ ਲੰਗਰਾਂ ਦੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਕਿਉਂਕਿ ਸੇਵਾ ਗੁਰੂ ਦੀ ਬਹੁਤ ਵੱਡੀ ਹੈ। ਅਤੇ ਉੱਥੇ ਉਹਨਾਂ ਬੱਚਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਇੰਨੇ ਸੋਹਣੇ ਤਰੀਕੇ ਨਾਲ, ਦੇਖੋ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ ਉਹ ਲਾਈਟ, ਜਿਹੜੀ ਲਾਈਟ ਹੁੰਦੀ ਹੈ, ਲੜੀਆਂ ਵਗੈਰਾ ਹੁੰਦੀਆਂ, ਉਹ ਆਪਾਂ ਨੂੰ ਬਾਹਰੋਂ ਮਿਲ ਜਾਂਦੀਆਂ ਨੇ, ਲੇਕਿਨ ਇਹਨਾਂ ਬੱਚਿਆਂ ਨੇ ਜਿਹੜਾ ਉਪਰਾਲਾ ਕੀਤਾ 1000 ਦੀਵੇ, ਉਹਦੇ ਵਿੱਚ ਤੇਲ ਪਾਇਆ ਆਪਣੇ ਪੈਸਿਆਂ ਦਾ ਇਕੱਠ ਕਰਕੇ, ਦਿਲ ਬਹੁਤ ਖੁਸ਼ ਹੋਇਆ, ਮੇਰੇ ਦਿਲੋਂ ਅਰਦਾਸ ਸੀ ਨਾ ਬੱਚਿਆਂ ਨੂੰ ਆਉਣ ਵਾਲੇ ਸਮੇਂ ਵਿੱਚ ਬਹੁਤ ਤਰੱਕੀਆਂ ਕਰਨਗੇ, ਆਪਣੇ ਪਿੰਡ ਦਾ ਨਾਮ ਰੋਸ਼ਨ ਕਰਨਗੇ, ਅਤੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਗੇ, ਅਤੇ ਆਪਣੇ ਮਾਤਾ ਪਿਤਾ ਦੀ ਸੇਵਾ ਕਰਨਾ ਬਹੁਤ ਜ਼ਰੂਰੀ ਸਾਡਾ ਫਰਜ਼ ਬਣਦਾ ਹੈ ਕਿ ਆਪਣੇ ਮਾਤਾ ਪਿਤਾ ਦੀ ਸੇਵਾ ਕਰੀਏ। ਸਤਸੰਗ ਜੀ, ਸਾਡੇ ਪਿਤਾ ਨੂੰ ਆਪ ਸਾਰੇ ਜਾਣਦੇ, ਉਹ ਬੜਾ ਪਿਆਰ ਕਰਦੇ ਸੀ ਮੇਰੇ ਨਾਲ, ਅੱਜ ਉਹਨਾਂ ਦੀ ਬਦੌਲਤ ਮੈਂ ਇੱਥੇ ਬੈਠਾ, ਕਿਉਂਕਿ ਉਹ ਇੰਨੀ ਮਿਹਨਤ ਕਰਦੇ ਸੀ, ਮਿਹਨਤ ਕਰਕੇ ਮੈਨੂੰ ਉਹਨਾਂ ਨੇ ਸਿਖਾਇਆ, ਮੈਂ ਵਾਧੇ ਸਮੇਂ ਤੱਕ ਉਹਨਾਂ ਦਾ ਰੈਡੀ ਰਹਾਂਗਾ ਆਪਣੇ ਪਿਤਾ ਦਾ, ਕਿਉਂਕਿ ਉਹਨਾਂ ਦੀ ਕਿਰਪਾ ਨਾਲ, ਉਹਨਾਂ ਦੀ ਬਖਸ਼ਿਸ਼ਾਂ ਨਾਲ ਮੈਂ ਇੱਥੇ ਤੱਕ ਪਹੁੰਚਿਆ ਸਤਸੰਗ ਜੀ। ਹੁਣ ਆਪ ਸਾਰੀ ਸੰਗਤ ਇੰਨਾ ਪਿਆਰ ਕਰਦੇ, ਪਿੰਡ ਵਾਲੇ ਸਾਰੇ ਬਹੁਤ ਮਾਣ ਬਖਸ਼ਦੇ ਨੇ, ਪਿਆਰ ਕਰਦੇ ਹਨ, ਅਤੇ ਬੱਚਿਆਂ ਦੇ ਚਰਨਾਂ ਨੂੰ ਬੇਨਤੀ ਇਹ ਉਪਰਾਲਾ ਕਰਿਆ ਸਾਰੇ ਮਿਲ ਕਰਕੇ ਕਿ ਆਪਣੇ ਪਿੰਡ ਦਾ ਨਾਮ ਰੋਸ਼ਨ ਹੋਵੇ, ਇੱਕ ਕਿਸੇ ਨਾਲ ਵੈਰ ਮਹੋਤਾ ਨਹੀਂ ਰੱਖਣੀ, ਸਾਰੇ ਨਾ ਕੋਈ ਪ੍ਰਧਾਨ ਨਾ ਕੋਈ ਸੈਕਟਰੀ, ਸਾਰੇ ਗੁਰੂ ਕੇ ਸੇਵਾਦਾਰ ਨੇ, ਗੁਰੂ ਕੇ ਸੇਵਾਦਾਰ ਨੇ, ਸਾਰੇ ਸੇਵਾ ਨਿਮਰਤਾ ਨਾਲ ਕਰਾਂਗੇ। ਇਸ ਤਰੀਕੇ ਨਾਲ ਸੇਵਾ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਕੀਤੀ ਨਾ, ਗੁਰੂ ਅੰਗਦ ਦੇਵ ਮਹਾਰਾਜ ਦੀ ਸੇਵਾ, 65 ਦੀ ਉਮਰ ਵਿੱਚ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੂੰ ਜੱਦੀ ਮਿਲੀ, ਅਤੇ ਉਹਨਾਂ ਦੇ ਕੋਲ ਆਪਾਂ ਸੇਵਾ ਦਾ ਭਾਵਨਾ ਦਾ ਸਿੱਖੀਏ ਸਤਿਗੁਰੂ ਜੀ।